ਉਡਾਇਆ ਹੋ ਗਈ ਸੀ ਤੇ ਮੈਂ ਉਡਾਉਂਦਾ ਰਿਹਾ। ਤਕਰੀਬਨ 18-19 ਸਾਲ ਦੀ ਵੀ ਉਮਰ ਹੈ ਜੀ। ਇਹ ਮੈਂ ਜੋ ਕਬੂਤਰ ਲੈਂਦੇ ਸਨ ਉਹਨਾਂ ਕੋਲ 2 ਜੋੜੇ ਮੇਰੇ ਨਾਨੇ ਕੋਲ, ਨਾਨਾ ਹੋ ਗਿਆ ਫੌਤ, ਤਕਰੀਬਨ 10 ਸਾਲ ਹੋ ਗਏ ਨੇ। ਤੇ ਉਸ ਤੋਂ ਬਾਅਦ ਜੀ ਫਿਰ ਇਹਦੀ ਅੱਖ ਜ਼ਾਇਆ ਹੋ ਗਈ, ਬਲੀਡ ਵੀ ਆ ਗਈ, ਬੱਚੇ ਤਾਂ ਹਾਲੀ ਵੀ ਕੱਢਦਾ ਜੀ। 18-19 ਸਾਲ ਦੀ ਉਮਰ ਹੈ। ਸਾਨੂੰ ਬਈ ਸ਼ੌਕ ਕਰਵਾਉਣਾ ਕਿ ਮਲਕ ਸਾਹਿਬ ਦੇ ਬਹੁਤ ਕੀਮਤੀ ਤੇ ਨਵਾਬ ਕਬੂਤਰ ਮਾਸ਼ਾਅੱਲਾ ਜੀ। ਇਹ ਅੱਖ ਜ਼ਾਇਆ ਹੋ ਗਈ ਇਹਦੇ ਪਾਰਦਰਸ਼ਕ ਨੇ ਖੋਲ ਹੈ। ਹਾਂ ਮਾਸ਼ਾਅੱਲਾ ਜੀ, ਪਾਰ ਚੈੱਕ ਕਰੋ जी माशाल्लाह, चेक करो कबूतर अच्छी बनता है। अच्छा मलक साहब हुणे बच्चे नहीं पाया है? नहीं जी, हुणे इन्होंने फारग कर